अब बच्चे जी तो घर छोड़ करन तेनू अवा यारी जेनी परेशानी जी हुंदी बड़ी हुंदी उस्ताद जी की थी बीमारी सारे भरावां नूं खुसने वाली कसर सी ते पचाय च बैठे ते इंज करके बैठे खुसरा सी ते बार्डर नाल लग गया ते बिलकुल चौक दे विच घर इंज बैठा यकीन करे ऐसे गाड़ियां लगी हैं ऐसे आवाम कटी है ठंडे पानी नाल नहाले ठंड लगदी तेनू सवेरे हां मरासी आए अस्सलाम वालेकुम नादरीन प्रोग्राम टीडा में खुश आमदीद ओ की शेर सी सिर्फ खंजर ही नहीं आंखों में पानी चाहिए ए खुदा दुश्मन भी मुझको खानदानी चाहिए जिन्हों मैं तरस गया तरस गया कि खानदानी दुश्मन को लभ जाए किसी सिर्फ सिर्फ खंजर ही नहीं आंखों में पानी चाहिए वाह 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 ऐ खुदा दुश्मन भी मुझको खानदानी चाहिए लेकिन इसी वाले नु मिलदे है सिर्फ खंजर ही नहीं सिर्फ ओ कंजर खंजर बंजर की सी खंजर ही नहीं आंखों में पानी बस इतनी बारी हुंदा वा बहुत ही बड़ी ड्रैग हो सिर्फ खंजर ही नहीं आंखों में पानी चाहिए उस्ताद जी तानू तनखा वधानी चाहिए फिर मैं ऊपर गया सिर्फ खंजर ही नहीं सिर्फ खंजर ही नहीं आंखों में पानी चाहिए मुझे मेरे हालात नहीं ठीक तानू दो सदियां ऐसे ही नंगानी चाहिए सिर्फ खंजर ही नहीं आंख में भी पानी चाहिए एक टांग सो जाए तो दूसरी भी सुवानी चाहिए वाह वाह अच्छा तेनू पसीना क्यों आंदा वा मतलब सारे असि बैठे हैं सानू इना ना नहीं आ रहा तेनू आई ही जांदा पसीना की गल है तेनू पता नहीं सा जी की मसला तेरे को रौला अंदर चल रहा जी यार पता नहीं हुण पसीना चेकअप करांदे नहीं टेस्ट करा यार फरीद मेनू कसम है बड़ी फिटिंग लगी मैं बंदे भी कराया 2020 करा के जराबां पा के सोया कर है जराबां पा के सोवे सही हो जाए पसीना नहीं आएगा हां पैरां नाल चल जाएगा सारा ये कित्थों सुनया तू जराबां ना सलाब खींचदी पानी तेनू को मसला वा फरीद हां ओ जराबां जी अल्लाह माफी दे कदा मसला होना तुसी भाजी रात नु ना पानी च मुंह रख के सो जाया करो तेनू ए मसला बत्तियां चल रहीयां ने असि एकदम बत्तियां बंद कर दिए तेनू नजर आना घट जाएगा आहो पेंडस दा भी मसला नहीं गा की रौला हेलो ए केड़ी मतलब दलील यार मेरी गल सुनना एक मसाल ओ इदां ही पता चलदा यार तेरे मारी जी इत्थे कोई चीज वजे स्किन ते मारी जी ते ओ आपे ही थोड़ी कुछ भी ना उपर लावे ते दो चार दिन बाद आप ही ठीक हो जाता ना मतलब माड़ी जी झरीट वजे अंगूर जा आ जाता फिर ठीक हो आप ही ठीक होता बगैर दवाई लाने तो है ना ब्लड प्रेशर भी ठीक है ਮੇਰੀ ਗੱਲ ਸੁਣ ਓਏ ਆਹੋ ਇਹਨੂੰ ਪਸੀਨਾ ਕਿਉਂ ਹੁੰਦਾ ਯਾਰ ਹਿਸਾਬ ਲਾ ਅਚਾਨਕ ਕਿਤੇ ਗੋਡਾ ਵੱਜੇ ਤੇ ਬਹੁਤ ਸੱਟ ਲੱਗਦੀ ਹੈ ਹਾਂ ਕਰੰਟ ਜਿਹਾ ਪੈਂਦਾ ਲੋ ਕੰਨ ਵੀ ਠੀਕ ਆ ਇਹਦੇ ਨਹੀਂ ਤੂੰ ਨਾਨਾ ਖਲੋ ਕੇ ਆ ਕੇ ਬਹਿ ਕੇ ਮੈਂ ਖਲੋ ਨਾਂਦਾ ਵੀ ਸਹੀ ਹੈ ਯਾਰ ਇਹ ਫੇਰ ਯਾਰ ਪਸੀਨਾ ਫੇਰ ਪਸੀਨਾ ਤੈਨੂੰ ਕਿਉਂ ਹੁੰਦਾ ਲੱਕ ਚ ਵਟਾ ਮਾਰੇ ਉਹੀ ਕਰਦਾ ਕਿਸੇ ਤੇ ਉਹ ਵਿਆਪੀ ਹੋ ਜਾਂਦੀ ਉਹ ਵਿਆਪੀ ਹੋ ਜਾਂਦੀ ਹੈ ਉਹ ਹੋ ਜਾਂਦੀ ਹੈ ਫੇਰ ਨਜ਼ਰ ਵੀ ਠੀਕ ਹੈ ਹਾਂ पसीने आन दा एक कोई हल तुहाडा चार पूछला लै लेणियां छिपकली दियां ओए जदों तू कटिंग करौना वा ते वाल जदों नाई कटी जांदा वा ते थल्ले डिग पैंदे ते तैनूं शीशे जिहे लगदा कि जिवें मतलब कटिंग होई वाल छोटे छोटे हो गए ने हाँ रीढ़ दी हड्डी भी ठीक है ਮਜ਼ਬੂਤ ਜੀ ਰੀੜ੍ਹ ਦੀ ਹੱਡੀ ਦੀ ਵੀ ਕੋਈ ਰੌਲਾ ਨਹੀਂ ਹੈ ਇਹ ਫਿਰ ਕੀ ਰੌਲਾ ਮੈਨੂੰ ਇਹਦੀ ਕਸਮ ਆ ਗੱਲ ਨਹੀਂ ਰਲਣ ਦੀ ਸਤਾ ਯਾਰ ਠੀਕ ਹੈ ਨਹੀਂ ਜਦੋਂ ਤੂੰ ਜ਼ਿਆਦਾ ਨਮਕ ਖਾ ਲੈਣਾ ਵਾ ਤੇ ਤੈਨੂੰ ਉਲਝਣ ਹੁੰਦੀ ਹੈ ਹੈਂ ਦਿਲ ਦਿਲ ਥੋੜਾ ਜਿਹਾ ਘਬਰਾਉਂਦਾ ਸ਼ੂਗਰ ਵੀ ਠੀਕ ਹੈ ਇਹਦੀ ਯਾਰ ਉਹ ਸਾਲਿਆ ਨਮਕ ਤੇਜ਼ ਕਰਦਾ ਸ਼ੂਗਰ ਲੌਜੀਕ ਕਿਹੜਾ ਬਣ ਰਿਹਾ ਯਾਰ ਉਹ ਇਦਾਂ ਹੀ ਆ ਅੱਛਾ ਸ਼ੂਗਰ ਵੀ ਨਹੀਂ ਗਈ ਇਹਨੂੰ ਉਸਤਾਦ ਜੀ ਨਹੀਂ ਮਸਲਾ ਹੋ ਜਾਂਦਾ ਵਾ ਪਸੀਨਾ ਅੱਛਾ ਤੈਨੂੰ ਕੋਈ ਮਾਂ ਭੈਣ ਦੀ ਗੱਲ ਕੱਢੇ ਤੈਨੂੰ ਗੁੱਸਾ ਚੜਦਾ ਹੈਪਾਟਾਈਟਸ ਵੀ ਨਹੀਂ ਗੀ ਕਿਹੜੀ ਹੈਪਾਟਾਈਟਸ ਹੈਪਾਟਾਈਟਸ ਵੀ ਨਹੀਂ ਹਾਂ ਬਿਲਕੁਲ ਨਹੀਂ ਜਦੋਂ ਤੂੰ ਸਵੇਰ ਨੂੰ ਉੱਠਦਾ ਮੈਂ ਤੈਨੂੰ ਇਦਾਂ ਲੱਗਦਾ ਜਿੱਦਾਂ ਮੈਂ ਹੁਣੇ ਹੀ ਉੱਠਿਆ ਹਾਂ ਗੈਰਤ ਵੀ ਠੀਕ ਹੈ ਇਹਦੀ ਗੈਰਤ ਨਹੀਂ ਨਹੀਂ ਨੱਖ ਨਾਰਮਲ ਵੱਧਦੇ ਆ ਕਿ ਜ਼ਿਆਦਾ ਨਾਰਮਲ ਨਾਰਮਲ ਫਿਰ ਕਾਹਤੋਂ ਪਸੀਨਾ ਆਉਂਦਾ ਯਾਰ ਤੈਨੂੰ ਨਹੀਂ ਤੂੰ ਜਦੋਂ ਪੱਥਰ ਤੇ ਤੁਰਦਾ ਵਾ ਮਾਰਬਲ ਤੇ ਆ ਜਿਹੜਾ ਅੱਜ ਕੱਲ੍ਹ ਦਾ
ठंडा ठंडा लगता दिन लत्थां भी ठीक है यार कोई जोर यार दोपहरे पराठा खाना कि सुखी रोटी किसे टाइम पराठा किसे टाइम सुखी रोटी जहनीयत भी ठीक है पानी भा चो पीना क्या दरम्यान च पानी भी सही पीता यार दरम्यान मेरी गल सुन ओ यार दरम्यान कोई वजह लब के तू दरम्यान च ना पींदा हो यार तेरा बाकी ना ठीक है यार मेरी गल सुन जो तू पेंट पाना वा फरीद ते अगर तेरी वेस्ट 34 आ तू 36 दी पेंट पा लवे तो थले थले डिग दी है सार डिग दी रेशा भी नहीं गा छाती च ठीक भी नहीं है छाती च रेशा भी नहीं नहीं बिल्कुल क्लियर फिर की तेनु क्यों पसीना आंदा वा यार मन्नो दसो आ गल्ला रलन दियां ने पेंट ना दे यार असि चार हकीम पागल आ तू जो शर्ट पाउना पहले बावां दे नाना विच बावां जदों पहले बावां पाउना या पहले ओ गले दे नहीं बावां बावां पहले बावां पा बाद च सही पौंदा यार शर्ट फिर यार किसी ने किसा सही पौंदा यार पेंट भी इदां ही पौनी चाहिदी मुंह च नहीं देना हैना नहीं नहीं अच्छा बला बालन तो पहले सोच लाना के पहले बटन सुट देना वो मैं बटन सुटना मतलब बाहर सुट देना मैं बटन सुटना ही हुंदा वा कि पहलो बटन सुट दो तो फिर तो क्लियर है हर तेरा ले जोड़ भी ठीक केड़ी गल पड़दी जोड़ ठीक है भाई यार मेरी गल सुन तू चीकम खाना होवे तो जेड़ा के विच पटाका चीकम खा के मर जा फूम ओ वाइदा आहो कदी कदी मोरिया दा भी कोई मसला नहीं साज खुदा दा ना जे कोई गल रलाओ तो सही मैं आप पता नहीं हो गया मोरे मोरे भी ठीक ने मोरिया दा भी कोई मसला नहीं इनु क्यों पसीना आंदा नाज़रीन तुसी जरा दसना ओ कड़ी सजी अच बंदा के खब्बे जे मैं खब्बे च बनना गुरदेव भी ठीक ने ताजी पसीना आना ताकत दी सिर दी ताकत दी निशानी ये री गल सुन तू वड्डा बंद जेड़ा हुंदा वा रोटी बंद हां ओ सुक्का इना बड़ा मुंह च पा के अंदर रंगावे ओ इथे फसदा वा आहो यार यूरिक एसिड भी नहीं गन ये की रौला वा फिर क्यों इदे पसीना यार मेरी गल सुन तेरी हर रिपोर्ट क्लियर आ रही है तुहाडा सांडू तुहाडे तो वड्डा वा के छोटा जो सुरमा पोना तेन अखा भारिया भारिया होंगे जरकान भी नहीं जो जो मुछा वड्डिया हो जाए कटाण दिल करता वा ਸਾਹਰ ਘਟਾਉਣ ਦੇ ਲਈ ਖਰਾਬ ਹੀ ਨਹੀਂ ਹੈਗਾ ਮੈਨੂੰ ਕਸਮ ਹੈ ਦੁਕਾਨ ਭਾਜੀ ਨੇ ਰਾਤੀ ਅੱਲਾ ਮਾਫੀ ਅੱਲਾ ਨਹੀਂ ਮੈਨੂੰ ਐਵੇਂ ਪਤਾ ਨਹੀਂ ਦੁਕਾਨ ਤੋਂ ਤੇ ਪਹਿਲਾਂ ਬੰਬ ਚਲਾਇਆ ਇਹਨੇ ਭਾਈ ਨੇ ਇੰਜ ਕੀਤਾ 2 ਮਿੰਟ ਬਾਅਦ ਪ੍ਰਾ ਭੁੱਖ ਲੱਗ ਜੇ ਢਿੱਡ ਚ ਗੁਰਮੁਰਦੀਆਂ ਪਾ ਸਕਦੀਆਂ ਨਮੂਨੀਆ ਵੀ ਨੀ ਗਾ ਇਹਨੂੰ 15 ਮਿੰਟ ਬਹਿ ਜਾਵੇ ਚੱਕਰ ਆਉਂਦੇ ਜਦੋਂ ਉੱਠਦਾ ਤਰਨ ਵੀ ਨਹੀਂ ਪਈ दंद ना साफ करे दंदा मैल मैल जी जम जांदी लकवे दे विच शिकायत अच्छा फाइनल लो जी इस तो मैं हिसाब ला लेना मैनूं पसीना क्यों आउंदा चलो फाइनल आखिरी जिहड़ी रह गई ਫਰੀਦ ਸਾਹਿਬ ਜਦੋਂ ਤੁਸੀਂ ਇੰਜ ਇੰਜ ਕਰਦੇ ਐ ਐ ਪਟਾਕੇ ਨਿਕਲਦੇ ਇਦਾਂ ਆਹੋ ਬਵਾਸੀਰ ਵੀ ਨਿਕੀ ਪਹਿਲੀ ਬਵਾਸੀਰ ਨਿਕੀ ਨਹੀਂ ਨਹੀਂ ਸਹੀ ਆ ਸਹੀ ਮੈਂ ਤੇ ਕੀ ਨੋਲਾ ਸਹੀ ਮੈਂ ਤੇ ਨਹੀਂ ਮੈਂ ਤੇ ਪੜੀ ਇੱਕ ਦਾ ਹਰ ਸੇਰ ਨੂੰ ਬਵਾਸੀਰ ਹੁੰਦੀ ਹੈ ਅੱਛਾ ਮੈਂ ਲਾ ਗਿਆ ਤੇਰੀ ਬਿਮਾਰੀ ਦਾ ਥਾਪ
ਬਾਰਿਸ਼ ਹੁੰਦੀ ਹੈ ਤੂੰ ਜਾਵੇ ਇੱਥੇ ਭੇਜਦਾ ਬਾਰਿਸ਼ ਹਾਂ ਨਾਵੇ ਜਦੋਂ ਭੇਜਦਾ ਹਾਂ ਟੀਵੀ ਵੀ ਨੀਗਾ ਬਚਪਨ ਚ ਸਕੂਲ ਜਾਂਦਾ ਸੀ ਦਦਰੀ ਵੀ ਨੀ ਹੈ ਇਹ ਤੈਨੂੰ ਕਿਹੜੀ ਬਿਮਾਰੀ ਲੱਗ ਗਈ ਆ ਜਦੋਂ ਧੁੱਪ ਸਿੱਧੀ ਤੇਰੀ ਅੱਖਾਂ ਚ ਪੈਂਦੀ ਆ ਤੂੰ ਇੰਜ ਇੰਜ ਕਰਦਾ ਬਿਲਕੁਲ ਜਿਵੇਂ ਲਾਈਟ ਪੈਂਦੀ ਨਾ ਤੇ ਮੈਂ ਐਂ ਕਰਕੇ ਵੇਖਾਂਗੇ ਲਾਈਟ ਵਾਲ ਮੇਦਾ ਵੀ ਠੀਕ ਆ ਗੰਦੀ ਗਦੂਦ ਆ ਆਪ ਜਦੋਂ ਬੱਚਿਆਂ ਨੂੰ 50,000 ਰੁਪਏ ਦੇ ਕੇ ਜਾਂਦੇ ਪਰਾਉਣੇ ਤੁਸੀਂ ਰੱਖ ਲੈਣੇ ਕਿ ਬੱਚਿਆਂ ਕੋਲ ਹੀ ਰਹਿਣ ਦਿੰਦੇ ਨਹੀਂ ਨਹੀਂ ਬੱਚਿਆਂ ਕੋਲ ਲੈ ਲੈਣੇ ਅਸੀਂ ਲੈ ਲੈਂਦੇ ਹੋ ਚੰਬਲ ਵੀ ਨਹੀਂ ਇਹਨੂੰ ਚੰਬਲ ਦਾ ਹਾਲੇ ਮੌਸਮ ਨਹੀਂ ਆਇਆ ਉਹਦਾ ਨਾ ਫੁੱਲ ਸਰਦੀਆਂ ਜਾਣ ਫਿਰ ਪੱਖਾ ਚਲਾ ਕੇ ਹਲਕਾ ਜਿਹਾ ਚੰਬਲ ਉੱਤੇ ਲੈ ਕੇ ਜਦੋਂ ਮੋਟਰ ਚਲਾਉਣਾ ਵਾ ਤੂੰ ਤੇ ਡਰੰਮ ਭਰ ਜਾਂਦਾ ਵਾ ਉੱਪਰਲੀ ਟੈਂਕੀ ਭਰ ਜਾਂਦੀ 5 ਮਿੰਟ 'ਚ ਭਰ ਜਾਂਦਾ ਹਾਂ 5 ਮਿੰਟ 'ਚ ਮਸਾਨਾ ਵੀ ਠੀਕ ਆ ਯਾਰ ਮੂੰਹ ਸੁਣਨ ਲੱਗਾ ਵਾ ਸਹੀ ਦੱਸ ਜਦੋਂ ਤੂੰ ਸਫ਼ਰ ਕਰਦਾ ਵਾ ਤੇ ਤੈਨੂੰ ਸਿਰ ਜਿਹਾ ਦੁਖਦਾ ਤੇਰਾ ਨੀਂਦ ਆਉਂਦੀ ਤੈਨੂੰ ਨਹੀਂ ਨਹੀਂ ਮੈਂ ਮਤਲਬ ਅਗਰ ਤੂੰ ਪੂਰੀਆਂ ਬਾਹਾਂ ਵਾਲੀ ਕਮੀਜ਼ ਕਰ ਲਵੇ ਇੱਥੇ ਤੱਕ ਸਾਰੀਆਂ ਟੱਕੀਆਂ ਜਾਂਦੀਆਂ ਦਿਲ ਚ ਸੁਰਾਖ ਵੀ ਨਹੀਂ ਜਦੋਂ ਕਿਸੇ ਹੋਰ ਨੂੰ ਖੁਸ਼ੀ ਹੋਵੇ ਤੈਨੂੰ ਵੀ ਹੁੰਦੀ ਸਾਰਾ ਟਰੈਕ ਮੇਰੇ ਤੇ ਰਖਵਾਤਾ ਮੈਨੂੰ ਪਤਾ ਕਿ ਮੈਂ ਹਿਸਟਰੀ ਪੜ੍ਹੀ ਹੈ ਤੈਨੂੰ ਦੱਸਾਂ ਜਦੋਂ ਤੇਰੀ ਮਾਸ਼ਾਅੱਲਾ ਸ਼ਾਦੀ ਹੋਈ ਹੈ ਸ਼ਾਦੀ ਨੂੰ ਕਿੰਨਾ ਅਰਸਾ ਹੋ ਗਿਆ ਯਾਰ ਜਦੋਂ ਤੇਰੀ ਭਾਬੀ ਤੁਰੀ ਜਾਂਦੀ ਹੋਵੇ ਕੋਈ ਅਗਰ ਆਵਾਜ਼ ਲਾਵੇ ਕੋਈ ਬੱਚਾ ਬਦਤਮੀਜ਼ੀ ਕਰੇ ਤੈਨੂੰ ਗੈਰਤ ਆਉਂਦੀ ਆ ਤੇ ਆਉਂਦੀ ਆ ਗਾਣਾ ਵੀ ਠੀਕ ਹੈ ਤੈਨੂੰ ਕਿਉਂ ਪਸੀਨਾ ਆਉਂਦਾ ਯਾਰ ਮੀਆਂ ਬੀਬੀ ਤੁਸੀਂ ਦੋਵੇਂ ਹੀ ਮਾਸ਼ਾਅੱਲਾ ਖੁਸ਼ੀ ਨਾਲ ਹੈਪੀ ਲਾਈਫ ਗੁਜ਼ਾਰ ਰਹੇ ਹੋ ਹਾਂਜੀ ਵਾਲ ਜੜ ਵੀ ਨਹੀਂ ਵਾਲ ਜੜ ਸਾਰੇ ਇਕੱਠੇ ਰੋਟੀ ਖਾਂਦੇ ਸਲੂਕ ਵੀ ਠੀਕ ਹੈ ਇਹਨਾਂ ਦਾ ਯਾਰ ਅੱਛਾ ਮੈਂ ਲੱਭ ਲਿਆ ਆ ਬੱਚੇ ਜਦੋਂ ਘਰ ਛੋੜ ਕਰਨ ਤੈਨੂੰ ਆਵਾ ਯਾਰ ਜ਼ਿਹਨੀ ਪਰੇਸ਼ਾਨੀ ਜਿਹੀ ਹੁੰਦੀ ਬੜੀ ਹੁੰਦੀ ਉਸਤਾਦ ਜੀ ਕੀ ਸੀ ਬਿਮਾਰੀ ਅਸੀਂ ਇਹਨੂੰ ਦੱਸੀ ਸੀ ਇੱਕ ਬਿਮਾਰੀ ਕਿ ਤੂੰ ਆ ਕਹਿ ਤੇ ਉਹਨੇ ਪਹਿਲੀ ਗੱਲ ਕਰ ਲਈ ਅੱਗੋਂ ਬਿਮਾਰੀ ਭੁੱਲ ਗਈ ਕਹਿੰਦਾ ਕੀ ਸੀ ਬਿਮਾਰੀ ਉਹਨੇ ਆ ਰਿਹਾ ਮੈਂ ਨਵੀਂ ਬਿਮਾਰੀ ਪਾ ਲੈਣ ਚੱਲ ਓਕੇ ਓਕੇ ਅਸੀਂ ਇਹਨੂੰ ਦੱਸਿਆ ਸੀ ਕਿ ਤੂੰ ਕਹਿਣਾ ਅੱਛਾ ਦੱਸ ਸ਼ੋਰ ਜਦੋਂ ਕਰਦੇ ਤੈਨੂੰ ਆਵਾਜ਼ ਯਾਰ ਨਹੀਂ ਹੁੰਦੀ ਕਬਜ਼ ਵੀ ਠੀਕ ਹੈ ਇਹਦੀ ਆ ਸੀ ਪਹਿਲੇ ਭੁੱਲ ਗਿਆ ਕਹਿੰਦਾ ਜਦੋਂ ਬੱਚੇ ਘਰ ਸ਼ੋਰ ਪਾਉਂਦੇ ਆ ਤੈਨੂੰ ਆਵਾਜ਼ ਆ ਰਹੀ ਹੁੰਦੀ ਆ ਨਾ ਕੀ ਸੀ ਬਿਮਾਰੀ ਕਿਹੜੀ ਸੀ ਯਾਰ ਜਦੋਂ ਤੂੰ ਉੱਠਦਾ ਵਾ ਗੋਡਿਆਂ ਚੋਂ ਪਟਾਕੇ ਕਦੀ ਕਿਤੇ ਨਿਕਲਦੇ ਆ ਦੁਬਾਰਾ ਹੋਸ਼ ਆਉਣਾ ਏਦਾਂ ਹੁੰਦਾ ਜਦੋਂ ਛੇਕ ਮਾਨਚੈਸਟਰ ਵੀ ਠੀਕ ਹੈ ਬਿਮਾਰੀ ਨੀ ਸ਼ਹਿਰ ਨਹੀਂ ਜਦੋਂ ਖਿੱਚ ਆਉਂਦੀ ਆ ਏਦਾਂ ਨੇਚਰ ਦੁਬਾਰਾ ਤੇ ਤੈਨੂੰ ਏਦਾਂ ਲੱਗਦਾ ਜਿੱਦਾਂ ਮੈਂ ਦੁਬਾਰਾ ਜਾਗਿਆ
हाँ तवज्जो भी ठीक है तवज्जो तवज्जो लो भी इको सवाल जे तुहाडा सारे मसले हल कर देवे मन्नो इको सवाल एदी बीमारी कट के मदारिया तेरे सामने रख देवे कहना मदारिया तेरा कमाल जो पाकिस्तान इंडिया का मैच हुंदा पाकिस्तान हारदा होवे तेन दुख जिहा हुंदा बहुत मेदा भी ठीक काम कर रहा वा फिर रौला बेटे दा मैच ना की तल्लका अच्छा भाई तुसी ये दसो कि जदों शहरों बाहर जांदे हो हर बंदे दा फोन सुनदे हो कि किसे दा मिस भी कर दिंदे नहीं नहीं कुछ मिस करन वाले हुंदे शिज़ोफ्रेनिया ओ की हुंदा वा ओ एक पागलपन दी बीमारी लो जी बाबा जी लभ लिया आखिरी आखिरी बस एरकी बस आखिरी आखिरी मेरी गल सुन जो तू सुता होवे तो मंजी के आले दुआले बच्चे शोर पाते हो तू हाले सुता ही होवे तो शोर पाँ तो तेरी अख खुले तो तेन गुस्सा चढ़ता तो बुढ़ी को कहना कि इन्हों कि लै जा तेन नहीं पता मैं सुता वा मैं गाला कड़ दिना ना पक्की गल लागा भी नहीं लगा लागा नहीं लग जाता इतने ढोलक बजाना जो हाथ दर्द कर दे हाँ यार होंगे ठंडे पानी ना नहाले ठंड लगती तेन सवेरे हाँ मरासी आए बगैर अच्छा तू गर्मियां फुल गर्मियां च मोटिया जराबा पा के बूट पा लवे ते तेनू आवाजारी हुंदी फुल गर्मियां च जराबा पा के बूट पा लवे हाँ यार बहुत यार डेंगी भी नहीं की करा मैं की हो सकता यार साजी कोई इलाज दस देंदे हो तुसी कोई माड़ा मोटा चलो किन्ने लोग सुन रहे भला कर दियो किसी का सीरियस इलाज दसना साजी कोई शुगर नहीं कर यार मेरी गल सुन तू 41 दफा सस नू गाल कढ़नी अगरबत्तियां जो ला तेन खुशबू आंदी हल्की हल्की आनी चाहिए यार जे ना भी होवे फिर तू पागल लो जी नादरीन इन्ना ही फिर बाकी फरीद का इलाज कल दसांगा अगे खेडदे आ कसोटी बास दे नाल अब्बास दे नाल कसोटी अब्बास साहब देखी जित दा नाल जहीन बंदा बैठा हां जी तुसी दोवें हां जी वेखी जितांगा मैं तेरा करके जितना ही होदा नहीं मैं जितनी चलो जी हां जी सारे भरावां नु खुसने वाली कसर सी ओ ते पचाय च बैठे ते इंज करके बैठ फरीद दे भरा नु शाट पै गई ओ रेता च दब दे इन्ने चनेयां दी दाल च टुटिया ਕੁਸਰਾ ਸੀ ਤੇ ਵਾਰਡਨ ਚ ਲੱਗ ਗਿਆ ਤੇ ਇਸ਼ਾਰੇ ਤੇ ਇੰਜ ਕਰਕੇ ਖਲੋਤਾ ਫਿਰ ਜਿਹੜਾ ਖਲੋਤਾ ਰੋਕ ਮੈਂ ਤੇ ਉਹਨੇ ਜਦੋਂ ਬੰਦੇ ਨੇ ਰੋਕ ਲਿਆ ਤੇ ਉਹਨੂੰ ਕਹਿ ਰਿਹਾ ਇਸ਼ਾਰਾ ਤੋੜ ਕੇ ਆਇਆ ਹੈ ਕਿਚੇ ਇਸ਼ਾਰਾ ਤੋੜ ਕੇ ਆਇਆ ਹੈ ਇਧਰ ਆ ਤੇਰੇ ਵਿੱਚ ਲਾਂਗ ਇੱਕ ਜਣਾ ਸਹੀ ਨਾ ਗਿਆ ਉਹਨੂੰ ਕਹਿਣ ਡਿਆ ਇਸ਼ਾਰਾ ਤੋੜ ਲੈਣਾ ਜਿਹੜਾ ਕੈਬਨ ਜਿਹਾ ਬਣਾਇਆ ਨਾ ਉਹਨਾਂ ਨੇ ਗੌਰਮੈਂਟ ਨੇ ਉਹਦੇ ਸ਼ੀਸ਼ਾ ਤੇ ਮੇਕਅਪ ਦਾ ਸਮਾਨ ਰੱਖਿਆ ਉੱਤੋਂ ਵਾਰਡਨ ਵਾਲੀ ਵਰਦੀ ਪਾਈ ਤੇ ਥੱਲੋਂ ਹੀਲ ਪਾਈ ਮਾੜੀ ਜਿਹੀ ਚੁੰਨੀ ਲਪੇਟੀ ਸੀ ਲਾਗੋ ਪਾਈ ਤੇ ਪਿਆਰੋ ਲੰਘੀ ਤੇ ਉੱਡ ਕੇ ਬਿਗ ਗੋ ਪਈ ਉਹ ਫੌਜੀ ਕਿਹੜੀ ਗੱਲ ਮਾਰ ਇੰਨੀ ਭੈੜੀ ਸੁਰਖੀ ਲੱਗਣ ਦੀ ਇੱਕ ਬੰਦਾ ਉਹਦਾ ਚਲਾਨ ਕੱਟਣ ਲੱਗਾ ਕਹਿੰਦਾ ਠਹਿਰ ਮੈਂ ਤੇਰਾ ਚਲਾਨ ਹੀ ਕੱਟਣਾ ਕੁਤਰਾ ਹੁੰਦਾ ਸੀ ਭਾਈ ਬਾਰਡਿੰਗ ਚ ਲੱਗ ਗਿਆ ਇੱਕ ਜਗ੍ਹਾ ਤੇ ਦੋ ਗੱਡੀਆਂ ਵੱਜ ਲੱਗੀਆਂ ਤੇ ਉੱਥੇ ਆਹ ਟੋਪ ਲਾ ਤੇ ਜਾ ਕੇ ਦੱਸਿਆ ਸਾਰੇ ਗੱਡੀ ਇਧਰੋਂ ਆਈ ਕਿਧਰੋਂ ਆਈ ਤੇ ਦੋ इशारा बंद कर दिया वरना वो तो ऐसे ऐसे होने कहना मैंने बड़ी मुश्किल से उधर से वाम निकाली सर यकीन करे ऐसे गाड़ियां लगी हैं ऐसे आवाम तक
एक दो अफसर भी आया। अच्छा इशारा बंद हो गया तो उत्थे खड़ोता करन डिया नंग जो हम इधर लिया इधर भेजना कर रहा। जेरा बंद करना इधर पिछले कह रहा चौक कुछ तरह से बंड नाल लग गया तो बिल्कुल चौक के बिच घर इंज बैठा यार। तो जेरा शारा बंद करना हो तो वो कर देता एक बंदा फड़िया उन्हें कहना कागज विखा उन्हें सारे कागज विखाते उन्हें कहना वेना कि वे ये चलान होएगा कापी फड़ी है कहता तेरा चलान होएगा तो बैग के पिछले लाल सुरखी कट के तो दोस्तों पूरी सुरखी के नाल चलान लिख दे नहीं कहता कापी है वह कहने है तो उन्हें कापी नहीं कहता ये नहीं पंजाली भाईजान मैं कसोटी की गल करनी तुम खुसरा पा लिया उन्हें जुगत की मैं फिर उत्तो आई सा जी ये भी वार्डन से खुसरा लग गया एक बंदा आया तो कापी नहीं आया तो यह नहीं कहते अफसर में जाके मिलो कहता गुरु न मिल लो यार साढ़े जेडे वार्डन भरा वेख रहे ना माफी यार एक बंद का चलान किया बड़ा गुस्सा चढ़िया चौक च डैक ला गया नचल लगे। अच्छा एक लाड़े वाली गड्डी लंघन दी ते सही उन्हें इशारा भी सही क्रॉस किया उन्हें रोक लिया कहना मैंने ब्याह ते क्यों नहीं सद्दिया। एक गड्डी लफाई लागो तेज नगी ते पिछे नूं मुड़ गया मर जाना नहीं एक बंदा इशारा तोड़ के आना कहना हाँ इशारा तोड़ा देख लो जाचा कहना कहना मैं बाजी इशारा जानू मारा है लागे एक बरात आई खलोती लागे जा कही गाना करा लो इत खुसरा सिंह वार्डन लग पे अपने वड्डे अफसर नूं कहिंदे मेरी उस चौंक च ड्यूटी लाओ जिथे हमाम लागे हो गए लो जी कसोटी खेलदे आ सिर्फ दस सवाल कल्ले बास दे दस सवाल एवं पांच सात मिनट दी जानवर मैं एडा किसान दसांगा कि जिदा हद हिसाब कोई नहीं मैं कहना अज जित लवे चलो अज मौजा लुट लवे चलो लेकिन दस सवाल ते जानवर मशहूर है जमाना ओके डन हो गया जी ओके 1 2 3 गेम शुरू तो पहले दसो फिल्मा च आया जानवर खैर जा चल 20 सवाल जा चलो 20 सवाल लेकिन करे कोई ना ओके ओके सिर्फ जानवर 1 2 3 आपका टाइम स्टार्ट होता है मैं कहना 21 सवाल कर लो 21 कर लेने चलो क्योंकि मैं सत्तां सत्तां दा छट्टा ला लांगा ना फिर सत्तू दी 21 चलो ठीक है चलो जी 21 कर ले पहले चलो हां जी कुत्ता दसो मैं 21 ऐसे तो ही कराए ना एक ऐसे तो मैं बताया देख तू मेरी गल पहले कुत्ता फाड़ कर दे कुत्ता ही वफादार हुंदा जे कुत्ता लो जी नहीं नहीं कुत्ता आ वे 21 एक एक हो गए चलो हां जी ए हुन शुरू होई अच्छा 50 रहन दिने हजे वदर नाल कत हो जाना वा ओके जंप लगदे हो जानवर यार एक मिनट खड़ो यार पहले आपां ओदा ओदी पता चल जिंदा ओ पता कर ला पहले बिठा करदा नहीं बिठा नहीं केड़ा जानवर है यार कबूतर ही ओनू जेड़ा चल एक मिनट बिठा नहीं करदा काला रंग
ਪਹੁੰਚ ਗਏ। ਹੋ ਸਕਦਾ ਕਾਲਾ ਵੀ ਹੋਵੇ, ਮੈਂ ਲੇਕਿਨ ਮੈਂ ਕਦੀ ਕਾਲਾ ਨਹੀਂ ਵੇਖਿਆ। ਕਾਲਾ ਹੈ, ਹੋ ਸਕਦਾ ਕਾਲਾ ਵੀ ਹੋ ਸਕਦਾ। ਮੱਝ ਕਾਲਾ ਵੀ ਨਹੀਂ ਤਾਂ ਯਾਰ, ਹੋਰ ਕਿਹੜਾ ਢੁੱਡ ਮਾਰਦਾ ਨਹੀਂ ਕਬੂਤਰ। ਮੇਰੀ ਗੱਲ ਤੇ ਕਿਹੜਾ ਕਬੂਤਰ ਆ ਜਿਹੜਾ ਢੁੱਡ ਮਾਰਦਾ। ਵਜ਼ਨ ਉਹਦਾ 10 ਕਿਲੋ ਤੋਂ ਉੱਤੇ ਕੇ ਉੱਤੇ? ਹਾਂਜੀ 10 ਕਿਲੋ ਤੋਂ ਉੱਤੇ, 10 ਕਿਲੋ ਤੋਂ ਉੱਤੇ। 11 ਸਵਾਲ ਹੋ ਗਏ। ਬੱਕਰਾ ਨਹੀਂ ਭਾਈ, 12 ਹੋ ਗਏ। ਬੱਕਰਾ ਵੀ ਨਹੀਂ, ਪਰੇ ਬੱਕਰਾ ਵੀ ਨਹੀਂ ਆ। ਊਠ ਨਹੀਂ, ਹਾਥੀ ਨਹੀਂ, 14 ਹੋ ਗਏ। ਹਾਥੀ ਨਿਓਲਾ 15 ਹੋ ਗਏ। ਨਿਓਲਾ ਵੀ ਨਹੀਂ, 15 ਹੋ ਗਏ, 5 ਰਹਿ ਗਏ। ਹੁਣ ਵੇਖਲਾ ਤੇਰਾ ਦਿਮਾਗ ਚੱਲਣ ਦਿਆ। ਮੇਰਾ ਬੰਦ ਹੋ ਗਿਆ ਤੇਰੇ ਸਵਾਲਾਂ। 15 ਹੋ ਗਏ ਯਾਰ, ਅੱਜ ਤੇ ਆਏ ਗਏ ਹੋਏ ਹੋਏ 20 ਕਿਰਾਏ ਵੀ। ਉਹਦੀ ਜਿਹੜੀ ਜਿਸਮ ਆ ਉੱਤੇ ਵਾਲ ਆ ਕੇ ਪਲੇਨ? ਦੱਸੋ, ਜਿੱਦਾਂ ਕੱਛੂ ਕੁੱਪੇ ਦੇ ਉੱਤੋਂ ਪਲੇਨ ਹੁੰਦਾ ਉਹ ਖਾਲੀ ਤੇ ਨਹੀਂ, ਉਹਦੇ ਤੇ ਵਾਲ ਹੈ। ਵਾਲ ਹੈ, ਛੋਟੇ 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 ਥੋੜੇ ਥੋੜੇ। ਕੱਛੂ ਕੁੰਮੇ ਦੀ ਜਿਹੜੀ ਉੱਪਰਲੀ ਹੁੰਦੀ ਹੈ ਉਹਦੇ ਵਰਗੇ ਨਹੀਂ ਹੁੰਦੇ? ਉਹਦੇ ਵਗਰੇ ਨਹੀਂ, ਕੱਛੂ ਕੁੰਮਾ ਵੀ ਨਹੀਂ ਉਹ ਵਾਇਆ ਵੀ ਜਾਂਦਾ ਛਿਪਕਲੀ ਨਹੀਂ, ਇੱਕ ਰਹਿ ਗਿਆ। ਆ ਮੇਰਾ ਇੱਕ ਹੀ ਸਵਾਲ ਆ ਇਹਦੇ ਵਿੱਚ, ਮੇਰੇ ਨਾ 3-4 ਜਾਨਵਰਾਂ ਦਾ ਮੈਂ ਨਹੀਂ ਹਾਂ। ਹਾਂਜੀ ਉਹ ਮਤਲਬ ਦੱਸੋ। ਚਲੋ ਕਰੋ ਜੀ। ਇਹ ਖੋਤਾ ਘੋੜਾ ਰਿੱਛ ਦੈਬਰਾਂ ਛੋਟਾ ਘੋੜਾ ਰਿੱਛ ਸੈਬਰਾ ਮਗਰਮੱਛ ਤੇ ਕੋਈ ਸਵਾਲ ਆ? ਹਾਂਜੀ ਦੱਸੋ। ਨਹੀਂ ਇਹਨਾਂ ਸਾਰਿਆਂ ਚ ਕੋਈ ਨੀ, ਤੂੰ ਵੈਸੇ ਕਹਦੇ ਪੂਰਾ ਜੰਗਲ। ਚਲੋ ਜੀ, ਇੱਕ ਸਵਾਲ ਰਹਿ ਗਿਆ। ਖੋਤਾ ਘੋੜਾ ਰਿੱਛ ਸੈਬਰਾ ਨਹੀਂ, ਨਹੀਂ ਰਿੱਛ ਖੋਤਾ ਸੈਬਰਾ ਘੋੜਾ ਰਿੱਛ ਬੈਕਵਰਡ ਵੀ ਨਹੀਂ। ਇੱਕ ਰਹਿ ਗਿਆ ਤਾਂ ਪੁੱਛਣਾ, ਉਹਦਾ ਨਾਮ ਕੀ? ਹਿੱਪੋ। ਹਿੱਪੋ ਊਂਟ ਵੀ ਨਹੀਂ ਗਾ। ਦਸੀ ਅੱਲਾਹ ਅਕਬਰ। ਮੈਂ ਸੁਣਿਆ ਜਿਹੜਾ ਮੂੰਹ ਨੀ ਖੋਲਦਾ ਅੱਜ ਕਰਕੇ ਵੱਡਾ ਯਾਰ, ਜਾਂ ਹਿੱਪੋ ਸੁਣਿਆ ਜਾਂ ਉਹ ਸੁਣਿਆ ਜਿਹੜਾ ਕਹਿੰਦੇ ਹਰੱਪਾ ਵਾ ਦਰਿਆਈ ਘੋੜਾ ਯਾਰ ਜਿਹਨੂੰ ਕਹਿੰਦੇ। ਚਲੋ ਜੀ ਭਾਈ ਬਸ ਚੁੱਪ ਕਰ ਦਿਓ ਸਾਰੇ, ਜਵਾਬ ਦਿਓ ਭਾਈ। ਛਿੱਤਰ ਮੁਰਗ, ਛਿੱਤਰ ਮੁਰਗ। ਹਾਂਜੀ ਛਿੱਤਰ ਮੁਰਗ। ਨਹੀਂ ਜੀ ਹਾਰ ਗਏ, ਇਹ ਵੀ ਨਹੀਂ। ਚਲੋ ਜੀ ਭਾਈ ਹਾਰ ਗਏ, ਹੋਰ ਬਹਿ ਉਹਦੇ ਨਾਲ, ਹੋਰ ਬਹਿ ਉਹਦੇ ਨਾਲ। ਹਾਰ ਗਏ, ਕਸਮੇ ਖਰਾ ਦੀ, ਨਾਂ ਨੀ ਦੱਸਿਆ ਤੈਨੂੰ। ਹਿੱਪੋ ਉਹਨਾਂ ਨੇ ਕਿਹਾ ਨੀ? ਹਿੱਪੋ ਜਾਨਵਰ ਨਹੀਂ, ਪਰਫਿਊਮ। ਮੈਂ ਤੇ ਕੋਈ ਉਰਦੂ ਦਾ ਲਫ਼ਜ਼ ਮੈਂ ਸਮਝਿਆ ਪਰਫਿਊਮ ਆ ਹਿੱਪੋ। ਮੈਂ ਤੇ ਕੋਈ ਆਪਣੇ ਮੂੰਹੋਂ ਦੱਸਿਆ ਕਿ ਹਿੱਪੋ ਆ, ਫਿਰ ਊਠ ਵੀ ਨਹੀਂ। ਮੈਂ ਤੇ ਕੋਈ ਉਰਦੂ ਦਾ ਲਫ਼ਜ਼ ਸਮਝਿਆ ਹਿੱਪੋ, ਉਹ ਜਿੱਦਾਂ ਕਹਿੰਦੇ ਨੀ ਹਿੱਪ ਹੋਪ, ਤੇ ਮੈਂ ਵੀ ਹਿੱਪ ਹੋਪ ਖਾਤੇ ਹਿੱਪੋ ਜਿਹੜਾ ਨੀ ਜਿਹਦੇ ਅੰਜ ਵੱਡੇ ਮੂੰਹ ਹੁੰਦਾ ਅੰਜ ਕਰਕੇ, ਜਿਹੜੇ ਦੋ ਜਣੇ ਲੜਦੇ ਖੋਲ ਕੇ, ਆਹੋ ਉਹ ਜਿਹੜਾ ਟੈਪ ਉਹ ਦੰਦ ਵੀ ਜਿਹਦੇ, ਹਾਂ ਉਹੀ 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 ਹੈਗਰ ਟੈਪ ਬਾਬਾ ਜੀ ਕਿੰਨੇ ਹੀ ਹੋਏ ਉਹ ਹਿੱਪੋ, ਉਹ ਜਿਹੜਾ ਮੂੰਹ ਐਡਾ ਖੋਲ ਲੈਂਦਾ ਅੰਜ ਕਰਕੇ, ਦੋ ਇਦਾਂ ਲੱਗਦਾ ਦੋ ਬੋਕਰਾਂ ਖੁੱਲਣ ਦਈਆਂ। ਆਹੋ ਉਹ ਦਰਿਆਈ ਘੋੜਾ ਕਹਿੰਦੇ, ਉਹ ਨਹੀਂ ਦਰਿਆਈ ਘੋੜਾ ਤੇ ਉਹਨੂੰ ਕਹਿੰਦੇ ਆ ਜ਼ੈਬਰੇ, ਜ਼ੈਬਰੇ ਨੂੰ। ਚਲੋ ਕਸੋਟੀ ਭਲਾ ਹਾਰ ਗਿਆ ਜਾਨਵਰ ਦਾ ਤੇ ਮੈਨੂੰ ਪਤਾ ਚੱਲ ਗਿਆ ਨਾ ਹਿੱਪੋ। ਹਾਂ ਸਹੀ ਗੱਲ ਹੈ, ਮੈਨੂੰ ਦੁੱਖ ਹੋਇਆ ਹੀ ਨਹੀਂ। ਲਓ ਜੀ 10 ਸਵਾਲ ਖੇਡੀ ਨੀ ਕਸੋਟੀ ਕਿਨੇ ਖੇਲੀ ਤੇ ਆ, ਹੋਰ ਬੁੱਝੀ ਆ ਤੂੰ, ਹੈ ਤੂੰ ਬੁੱਝੀ ਆ, ਮੈਨੂੰ ਨਾਂ ਦੱਸੋ। ਮਰਦ ਜ਼ਿੰਦਾ ਜਾਂ ਮੁਰਦਾ? ਮੁਰਦਾ। ਇੱਕ ਮਿੰਟ, ਮਰਦ ਔਰਤ ਜ਼ਿੰਦਾ ਮੁਰਦਾ? ਪਾਕਿਸਤਾਨੀ? ਨਹੀਂ ਨਹੀਂ। ਇੰਡੀਅਨ? ਨਹੀਂ। ਇੱਕ ਮਿੰਟ, ਮਰੇ ਨੂੰ 50 ਸਾਲ ਤੋਂ ਜ਼ਿਆਦਾ ਹੋ ਗਏ? ਹਾਂਜੀ। ਫਨੂਨ ਲਤੀਫਾ ਨਾਲ ਤਲਕ? ਹਾਂਜੀ। ਠੀਕ, ਮਰੇ ਨੂੰ 100 ਸਾਲ ਤੋਂ ਜ਼ਿਆਦਾ ਹੋ ਗਏ? ਹਾਂਜੀ।
ਇੱਕ ਮਿੰਟ ਜਾਦੂਈ ਸ਼ਖਸੀਅਤ ਆ ਕੋਈ ਹਾਂਜੀ ਜਾਦੂਈ ਸ਼ਖਸੀਅਤ ਮਤਲਬ ਇੱਕ ਮਿੰਟ ਸਵਾਲ ਕਿੰਨੇ ਹੋ ਨੋ ਨਹੀਂ ਸਾਜੀ ਸਾਡੇ ਨੋ ਤੁਸੀਂ ਵੀਡੀਓ ਵੇਖ ਲੈਣਾ ਯਾਰ ਇੱਕ ਵੀਡੀਓ ਵੇਖ ਲੈਣਾ ਇੱਕ ਸਵਾਲ ਲੈ ਗਿਆ ਮੈਨੂੰ ਯਾਰ ਇੱਕ ਮਿੰਟ ਚੱਕ ਇੱਕ ਮਿੰਟ ਇੱਕ ਮਿੰਟ ਉਹਦੇ ਕੋਲ ਕੋਈ ਐਸਾ ਜ਼ੰਬੀਲ ਟੈਪ ਵੀ ਸ਼ਾਇਦ ਉਮਰੂ ਯਾਰ ਤੂੰ ਦੱਸਿਆ ਆਰਾਮ ਦੀ ਕਸਮ ਮੇਰੇ ਉੱਥੇ ਮਾਰ ਕੇ ਜਾਦੂਈ ਸ਼ਖਸੀਅਤ ਮੈਂ ਕਿਹਾ 100 ਸਾਲ ਤੋਂ ਵੀ ਪਿੱਛੇ ਫਨੂਨੇ ਲਤੀਫਾ ਕੌਣ ਅੱਲਾ ਦੀ ਕਸਮ ਮੈਂ ਨਹੀਂ ਦੱਸਿਆ ਨਹੀਂ ਵੀ ਦਾਨਿਸ਼ ਨੇ ਲੱਭੀ ਆ ਇਹ ਦਾਨਿਸ਼ ਨੇ ਲੱਭੀ ਹੈ ਇਹ ਬਹੁਤ ਅੱਛੀ ਇਹ ਕੀ ਬਕਵਾਸ ਹੈ ਵੈਰੀ ਗੁੱਡ ਯਾਰ ਸਹੀਨ ਉਸਤਾਦ ਜੀ ਮੈਂ ਵੀ ਤੁਹਾਡੇ ਨਾਲ ਖੇਡਣਾ ਖੇਡੋ ਜੀ ਤੁਸੀਂ ਬੰਦੇ ਦਾ ਨਾਮ ਨਹੀਂ ਮੈਂ ਇੱਧਰ ਦੱਸੂਗਾ ਸਿੱਧੂ ਮੂਸੇ ਵਾਲਾ ਓਕੇ ਕਰ ਚਲੋ ਹਾਂਜੀ ਹਾਂਜੀ ਤੁਸੀਂ ਪੁੱਛਣੇ ਹੈ ਨਾ ਮੈਂ ਦੱਸਣਾ ਦੋ ਸਵਾਲ ਆ ਤੂੰ ਦੋ ਸਵਾਲ ਸਿਰਫ ਹਾਂਜੀ ਦੋ ਸਵਾਲਾਂ 'ਚ ਪੁੱਜਿਆ ਜਾਣਾ ਭਲਾ ਬੁੱਝ ਲੈਣਾ ਸੌ ਪੰਜਾਂ ਸਵਾਲਾਂ ਪੰਜਾਂ ਸਵਾਲ ਚਲੋ ਚਲੋ ਇੱਕੋ 'ਚ ਬੁੱਝ ਲਾ ਗੱਲ ਕਰੋ ਚਲੋ ਇੱਕੋ 'ਚ ਚਲੋ ਬੁੱਝੋ ਦੱਸੋ ਮੈਂ ਸਵਾਲ ਵੀ ਨਾ ਕਰਾਂ ਤੁਹਾਨੂੰ ਜਵਾਬ ਦੇ ਦਿਆਂ ਗੱਲ ਕਰੋ ਦੱਸਦਾ ਦੱਸਦਾ ਮੈਂ ਤਾਂ ਕੀ ਸਿੱਧੂ ਮੂਸੇਵਾਲਾ ਉਸਤਾਦ ਜੀ ਉਹਨੇ ਦੱਸਿਆ ਤੁਹਾਨੂੰ ਕਿਸ ਹਰਾਮ ਦੇ ਨੇ ਦੱਸਿਆ ਕਿਸ ਕਰਾਂ ਦੀ ਕਸਮ ਖਾਕ ਕਵੇ ਕੋਈ ਪਤਾ ਲੱਗਾ ਲੇਕਿਨ ਮੈਂ ਤੁਹਾਨੂੰ ਦੱਸ ਦਿੰਦਾ ਜਵੇਦਨੀਆ ਦਾਸ ਹਾਂਜੀ ਪਾਕਿਸਤਾਨੀ ਕੇ ਇੰਡੀਅਨ ਇੰਡੀਅਨ ਨਹੀਂ ਪਾਕਿਸਤਾਨੀ ਪਾਕਿਸਤਾਨੀ ਇੰਡੀਆ ਨਾਲ ਤਲਕ ਇੰਡੀਆ ਚ ਰਹੇ ਨੇ ਹਾਂਜੀ ਐਕਟਰ ਹਾਂਜੀ ਚਾਰ ਹੋ ਗਏ ਦਲੀਪ ਕੁਮਾਰ ਸਾਹਿਬ ਤੈਨੂੰ ਦੱਸਾਂ ਤੂੰ ਕੀ ਸੋਚ ਕੇ ਗਿਆ ਤੇ ਕੀ ਲੈ ਕੇ ਵਾਪਸ ਇੱਧਰ ਸਾਇਕੀ ਨੀ ਪੜੀ ਇਹ ਜਿੰਨੇ ਮਾਈਕ ਲੱਗੇ ਨਾ ਇਹਨਾਂ ਦੀ ਇੱਕ ਟੂਟੀ ਮੇਰੇ ਇੱਥੇ ਕੰਨ ਦੇ ਪਿੱਛੇ ਬੋਲਦਾ ਨਾ ਮੈਨੂੰ ਇੱਧਰ ਆਵਾਜ਼ ਆਈ ਲਓ ਜੀ ਨਾਜ਼ਰੀਨ ਟਾਈਮ ਹੋ ਗਿਆ ਬਹੁਤ ਅਸੀਂ ਥੱਕ ਗਏ ਹਾਂ ਹੋਏ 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 ਬੜਾ ਮਜ਼ੇਦਾਰ ਸ਼ੋਅ ਆ ਕੱਲ੍ਹ ਵਾਲਾ ਵੀ ਬੜਾ ਮਜ਼ੇਦਾਰ ਸੀ ਅਤੇ ਅੱਜ ਵਾਲਾ ਵੀ ਬੜਾ ਮਜ਼ੇਦਾਰ ਹੋਇਆ ਇਨਸ਼ਾਅੱਲਾ ਤਾਲਾ ਅੱਛਾ ਥੋੜ੍ਹਾ ਜਿਹਾ ਪ੍ਰੋਬਲਮ ਪਤਾ ਕੀ ਹੋ ਰਿਹਾ ਅਸੀਂ 8-9 ਮਹੀਨੇ ਉਸ ਸੈੱਟ 'ਤੇ ਬੈਠੇ ਨਾ ਇੱਕ ਮੈਂਟਲੀ ਤੌਰ 'ਤੇ ਇੱਕ ਤੁਹਾਡੀ ਇੱਕ ਇਨਵਾਇਰਮੈਂਟ ਔਰ ਸਾਡੀ ਬੈਠਣ ਦਾ ਸਟਾਈਲ ਨਾ ਉਹ ਸਾਡਾ ਬੜਾ ਕੰਫਰਟ ਹੋ ਗਿਆ ਸੀ ਬਹੁਤ ਜ਼ਿਆਦਾ ਆਮਦ ਬੜੀ ਅੱਛੀ ਸੀ ਇਹਦੇ 'ਤੇ ਨਾ ਸਾਨੂੰ ਕੁਛ ਦੇਰ ਲੱਗੇਗੀ ਥੋੜ੍ਹਾ ਟਾਈਮ ਲੱਗੇਗਾ ਮਤਲਬ ਅੱਛਾ ਹੋ ਰਿਹਾ ਹੈ ਲੇਕਿਨ ਕਿਉਂਕਿ ਚੇਂਜ ਹੋਇਆ ਨਾ ਤਾਂ ਥੋੜ੍ਹਾ ਜਿਹਾ ਮੈਂਟਲੀ ਥੋੜ੍ਹਾ ਜਿਹਾ ਹੋਇਆ ਗੇਮ ਲੇਕਿਨ ਇਨਸ਼ਾਅੱਲਾ ਚੇਂਜ ਹੋ ਜਾਏਗਾ ਰੱਜ ਜਾਏਗਾ ਅਸੀਂ 10-12-15-20 ਸ਼ੋਅ ਕਰਾਂਗੇ ਅਤੇ ਇਹਦੇ 'ਤੇ ਰੱਜ ਜਾਏਗਾ ਨਾਲ ਅਸੀਂ ਇਨਸ਼ਾਅੱਲਾ ਨੈਕਸਟ ਵੀਕ ਤੱਕ ਮੁਸ਼ਾਇਰਾ ਵੀ ਸ਼ੁਰੂ ਕਰ ਰਹੇ ਹਾਂ ਅੱਛੇ ਤਰੀਕੇ ਦੇ ਨਾਲ 8-10 ਦਿਨ ਤੱਕ ਪੂਰੇ ਅੱਛੇ ਤਰੀਕੇ ਦੇ ਨਾਲ ਮੁਸ਼ਾਇਰਾ ਵੀ ਸ਼ੁਰੂ ਕਰ ਰਹੇ ਹਾਂ ਔਰ ਫਿਰ ਅਸੀਂ ਇੱਕ ਤੁਸੀਂ ਮਸ਼ਵਰਾ ਦੇਣਾ ਸੀ ਇੱਕ ਸ਼ੋਅ ਕਰਦੇ ਹੁੰਦੇ ਸਾਂ ਜਿਹਦੇ 'ਚ ਟੀਚਰ ਜਿਹਦੇ 'ਚ ਮੈਂ ਇਹਨਾਂ ਨੂੰ ਪੜ੍ਹਾਉਂਦਾ ਸਾਂ ਜਿਹਦੇ ਵਿੱਚ ਮੈਂ ਇਹਨਾਂ ਨੂੰ ਪੜ੍ਹਾਉਂਦਾ ਸਾਂ ਬਲੈਕ ਬੋਰਡ 'ਤੇ ਜਿਹਦੇ 'ਚੋਂ ਬੜਾ ਇੱਕ ਕਲਿੱਪ ਵੀ ਮਿਲੀਅਨਸ ਦੇ ਵਿੱਚ ਵਿਊਜ਼ ਗਏ ਨੇ ਉਹਦਾ ਜਿਹੜਾ ਮੈਂ ਦੱਸ ਰਿਹਾ ਕਿ ਲਾਹੌਰ ਸੇ ਫੈਸਲਾਬਾਦ ਇਤਨੀ ਸਵਾਰੀਆਂ ਬੈਠੀ ਇਤਨੀ ਉਤਰ ਗਲਤ ਲਿਖ ਰਿਹਾ ਉਹ ਇੱਕ ਸ਼ੋਅ ਅਸੀਂ ਸ਼ੁਰੂ ਕੀਤਾ ਸੀ ਇੱਕੋ ਹੀ ਸ਼ੋਅ ਕੀਤਾ ਸੀ ਮੇਰੇ ਹਾਲ ਅਸੀਂ ਇੱਕ ਜਾਂ ਦੋ ਨਹੀਂ ਨਹੀਂ 4-5 ਕੀਤੇ ਸੀ ਆਪਾਂ ਨਹੀਂ ਨਹੀਂ 2 ਕੀ ਕੀਤੇ ਸੀ ਉਹ ਅਸੀਂ ਕਿਹਾ ਦੁਬਾਰਾ ਸ਼ੁਰੂ ਕਰ ਲਈਏ ਅਗਰ ਤੁਸੀਂ ਕਹੋ ਤਾਂ ਅੱਛੇ ਤਰੀਕੇ ਦੇ ਨਾਲ ਬਲੈਕ ਬੋਰਡ ਲਾ ਕੇ ਜ਼ਰਾ ਬਣਾ ਕੇ ਉਹਨੂੰ ਅਸੀਂ ਇੱਕ ਹੋਰ ਕਰਾਂਗੇ ਅਤੇ ਤੁਸੀਂ ਉਹਦੇ 'ਚ ਸਾਨੂੰ ਮਸ਼ਵਰਾ ਦੇਣਾ ਉਹਦੇ 'ਚ 3 ਮਜ਼ਮੂਨ ਹੋਣਗੇ ਮਤਲਬ ਕਿ ਕੈਟਾਗਰੀ ਇੰਗਲਿਸ਼ ਉਰਦੂ ਅਤੇ ਨਹੀਂ ਇੰਗਲਿਸ਼ ਉਰਦੂ ਅਤੇ ਸਾਇੰਸ ਅਤੇ ਮੈਥ ਹਾਂਜੀ ਇੰਗਲਿਸ਼ ਉਰਦੂ ਹੋ ਗਏ ਨਾ ਸਾਇੰਸ ਅਤੇ ਮੈਥ 4 ਹੋ ਗਏ ਇੰਗਲਿਸ਼ ਉਰਦੂ ਸਾਇੰਸ ਮੈਥ 4 ਉਹਦੇ 'ਚ ਨਾ ਪੀਰੀਅਡ ਹੋਣਗੇ ਠੀਕ ਹੈ ਜੀ ਅਤੇ ਉਹ ਅਸੀਂ ਇੱਕ ਕਰਾਂਗੇ ਅਤੇ ਉਹਦੇ 'ਚ ਵੀ ਫਿਰ ਸ਼ੁਗਲ ਮੇਲਾ ਲਾਵਾਂਗੇ ਔਰ ਉਹਦੇ 'ਚ ਅਸੀਂ ਕੋਈ ਅਵੇਅਰਨੈਸ ਕੋਈ ਥੋੜ੍ਹਾ ਬਹੁਤ ਅਸੀਂ ਕੋਸ਼ਿਸ਼ ਕਰਾਂਗੇ ਕਿ ਸ਼ੁਗਲ ਦੇ ਨਾਲ ਨਾਲ ਨਾ ਕੁਛ ਲਾਈਨਾਂ ਅਸੀਂ ਸਾਰੇ ਸਿੱਖੀਏ ਮਤਲਬ ਕਿ ਮੈਂ ਥੋੜ੍ਹੀ ਦੇਰ ਤੱਕ ਆਤਾ ਹੂੰ ਤੁਮ ਕਹਾਂ ਜਾ ਰਹੇ ਹੋ ਇੱਦਾਂ ਦੀ ਨਾ ਇਹਨਾਂ ਨੂੰ ਸਾਰਿਆਂ ਨੂੰ ਅਸੀਂ ਸਿੱਖੀ ਔਰ ਜਿਹੜੇ ਸਾਡੇ ਐਸੇ ਬਹੁਤ ਸਾਰੇ ਦੋਸਤ ਨੇ ਜਿਹੜੇ ਮੇਰੇ ਵਰਗੇ ਵਿਚਾਰੇ ਨਹੀਂ ਪੜ੍ਹ ਸਕੇ ਲੇਕਿਨ ਉਮਰਾਂ ਜ਼ਿਆਦਾ ਹੋ ਗਈਆਂ ਉਹਨਾਂ ਨੂੰ ਕੋਈ ਉਹ ਵੀ ਯਾਦ ਕਰਾਈਏ ਉਹਨਾਂ ਨੂੰ ਯਾਦ ਰਹਿਣ
ਅਤੇ ਮੇਰੇ ਸ਼ੋਅ 'ਚ ਵੇਖਣਗੇ ਤਾਂ ਉਹਨਾਂ ਨੂੰ ਯਾਦ ਰਹੇਗਾ ਕਿ ਯਾਰ ਇਸ ਗੱਲ ਦਾ ਮਤਲਬ ਆ। ਫਿਰ ਸਾਇੰਸ, ਫਿਰ ਯੇ ਵੋ ਸਾਰਾ, ਅਸੀਂ ਇੱਕ ਟੀਚਰ ਹਾਇਰ ਕਰਦੇ ਹਾਂ ਜਿਹੜੇ ਸਾਨੂੰ ਥੋੜ੍ਹਾ ਟੈਕਨੀਕਲ ਵੀ ਦੱਸਣ, ਤਾਂ ਕਿ ਅਗਰ ਕੋਈ ਬੱਚੇ ਵੀ ਦੇਖ ਰਹੇ ਨੇ ਤਾਂ ਉਹ ਉਹਨਾਂ 'ਤੇ ਗਲਤ ਅਸਰ ਨਾ ਪਵੇ। ਜਿਸ ਤਰ੍ਹਾਂ ਮੇਰਾ ਪਹਿਲਾ ਇੱਕ ਕਲਿੱਪ ਮਾਸ਼ਾਅੱਲਾ ਉਹਦੇ 4 ਮਿਲੀਅਨ ਵਿਊਜ਼ ਹੋ ਗਏ ਨੇ ਟਿਕਟੋਕ ਦੇ, ਜਿਹਦੇ 'ਚ ਮੈਂ ਉਹ ਗਲਤ ਬੋਲ ਕੁਛ ਰਿਹਾ ਅਤੇ ਲਿਖ ਕੁਛ ਰਿਹਾ। ਲੇਕਿਨ ਇੱਕ ਚੀਜ਼ ਉਹਦੇ 'ਚ ਮੈਂ ਦੇਖੀ ਯਾਰ ਕਿ ਅਗਰ ਕੋਈ ਦੂਸਰੀ ਤੀਸਰੀ ਚੌਥੀ ਦਾ ਬੱਚਾ ਦੇਖ ਰਿਹਾ ਹੋਏਗਾ ਤਾਂ ਉਹਦੇ 'ਤੇ ਉਹ ਗਲਤ ਇੰਪੈਕਟ ਜਾਏਗਾ। ਜਿਹੜੇ ਸਿਆਣੇ ਨੇ ਉਹਨਾਂ ਨੂੰ ਤਾਂ ਪਤਾ ਕਿ ਮੈਂ ਗਲਤ ਕਹਿ ਰਿਹਾ, ਲੇਕਿਨ ਅਗਰ ਕੋਈ ਬੱਚਾ ਦੇਖ ਰਿਹਾ ਤਾਂ ਉਹਨੂੰ ਹੋ ਸਕਦਾ ਉਹਦੇ ਜ਼ਿਹਨ 'ਚ ਬਹਿ ਜਾਏ ਕਿ ਪਤਾ ਨਹੀਂ ਇਹਨੂੰ ਇੱਦਾਂ ਹੀ ਲਿਖਦੇ ਨੇ, ਜਾਂ ਅਸੀਂ 8 ਲਿਖ ਕੇ 3 ਕਹਿ ਰਹੇ ਨੇ ਤਾਂ ਪਤਾ ਨਹੀਂ ਇਹਨੂੰ 3 ਕਹਿੰਦੇ ਨੇ। ਲੇਕਿਨ ਉੱਦਾਂ ਦਾ ਨਹੀਂ, ਲੇਕਿਨ ਜਿਹਦੇ 'ਚ ਮਜ਼ਾਕ ਵੀ ਕ੍ਰੀਏਟ ਹੋਵੇ ਔਰ ਥੋੜ੍ਹੀ ਜਿਹੀ ਸਾਡੀ ਵੀ ਇੰਗਲਿਸ਼ ਠੀਕ ਹੋਵੇ, ਤਾਂ ਫਿਰ ਸਾਡੇ ਵਰਗੇ ਕਈ ਐਸੇ ਦੋਸਤ ਜਿਹੜੇ ਵਿਚਾਰੇ ਨਹੀਂ ਪੜ੍ਹ ਸਕੇ ਜਾਂ ਜਿਹਨਾਂ ਨੂੰ ਆਮ ਬੋਲਣ 'ਚ ਹੁੰਦੀ, ਉਹ ਵੀ ਅਸੀਂ ਨਾਲ ਸ਼ੁਰੂ ਕਰ ਲਈਏ। ਸਾਇੰਸ ਵੀ ਅਸੀਂ ਦੱਸਾਂਗੇ ਸ਼ੂਗਰ ਲੱਗੇਗਾ ਕਿ ਕਿਹੜੇ ਕਿਹੜੇ ਫਾਰਮੂਲੇ ਨਾਲ ਕੀ ਬਣਦਾ ਵਾ। ਬਾਰਿਸ਼ ਲਈ ਵੀ ਦੁਆ ਕਰਦੇ ਹਾਂ। ਕਿਉਂ, ਕੀ ਗੱਲ ਵੀ ਤੁਸੀਂ ਇੰਨੀਆਂ ਗੱਲਾਂ ਕਰ ਦਿੱਤੀਆਂ? ਨਹੀਂ, ਮੈਂ ਸ਼ੋਅ ਦੇ ਬਾਰੇ ਦੱਸ ਰਿਹਾ ਨਾ ਯਾਰ, ਉਹਨਾਂ ਨੂੰ ਹਰ ਗੱਲ ਪੁੱਛ ਕੇ ਆਪਾਂ ਕਰੀ ਦੀ। ਓਕੇ ਓਕੇ, ਠੀਕ ਆ ਜੀ। ਅਤੇ ਅਸੀਂ ਉਹ ਸ਼ੁਰੂ ਕਰਾਂਗੇ ਇਨਸ਼ਾਅੱਲਾ ਤਾਲਾ, ਅਨਕਰੀਬ ਆਹਿਸਤਾ ਆਹਿਸਤਾ। ਅਤੇ ਆਪਣਾ ਤੁਸੀਂ ਬਹੁਤ ਖਿਆਲ ਰੱਖਣਾ। ਲਵ ਯੂ, ਥੈਂਕ ਯੂ। ਅੱਲਾ ਪਾਕ ਤੁਹਾਨੂੰ ਸਾਰਿਆਂ ਨੂੰ ਖੁਸ਼ ਰੱਖੇ ਜਿੱਥੇ ਜਿੱਥੇ ਵੀ ਤੁਸੀਂ ਹੈਗੇ ਹੋ, ਔਰ ਹਰ ਜਿਹੜਾ ਜਿਹੜਾ ਜਿਹੜੇ ਮੁਲਕ 'ਚ ਅੱਲਾ ਪਾਕ ਉਹਨਾਂ ਦੀ ਉਹਨਾਂ ਨੂੰ ਸਲਾਮਤ ਰੱਖੇ, ਔਰ ਖਾਸ ਤੌਰ 'ਤੇ ਸਾਡਾ ਜਿਹੜੇ ਪਾਕਿਸਤਾਨ ਨੇ ਇਸ ਟਾਈਮ ਹਾਲਾਤ ਤੁਹਾਨੂੰ ਪਤਾ ਹੀ ਆ। ਅਤੇ ਸਾਰੇ ਦੁਆ ਕਰੋ ਕਿ ਯਾਰ, ਇੱਕ ਇੰਡੀਅਨ ਦੋਸਤਾਂ ਨੇ ਦੁਆਵਾਂ ਕੀਤੀਆਂ ਨੇ, ਕਸਮੇ ਮੈਂ ਕਮੈਂਟਸ ਪੜ੍ਹੇ ਨੇ, ਇੰਡੀਅਨ ਦੋਸਤ ਨੇ ਤਾਂ ਕਹਿ ਰਹੇ ਨੇ ਯਾਰ ਅੱਲਾ ਪਾਕ ਪਾਕਿਸਤਾਨ ਦੀ ਖੈਰ ਕਰੇ, ਪਾਕਿਸਤਾਨ ਨੂੰ ਇਸ ਤਰ੍ਹਾਂ। ਮੈਂ ਬੜਾ ਖੁਸ਼ ਹੋਇਆ ਯਾਰ, ਠੀਕ ਹੈ ਨਾ? ਅਤੇ ਬਹੁਤ ਸ਼ੁਕਰੀਆ ਤੁਹਾਡਾ, ਥੈਂਕ ਯੂ। ਔਰ ਹੋਰ ਵੀ ਦੁਆਵਾਂ ਮਜ਼ੀਦ ਸਾਨੂੰ ਚਾਹੀਦੀਆਂ ਨੇ। ਆਪਣਾ ਬਹੁਤ ਖਿਆਲ ਰੱਖਣਾ। ਪਾਕਿਸਤਾਨ ਜ਼ਿੰਦਾਬਾਦ।